हाँ जी संदीप जी। नमस्कार जी। ओ संदीप, तू सुधरना या नहीं? हाँ जी, क्यों की हो गया जी? ओए की ड्रामा करदा नीना मित्तल मेरी ਉਹਨੂੰ अच्छा। ਖਾਈ ਜਾਣਾ ਮੇਰੇ ਸਾਹਮਣੇ। हाँ ਹੈ जी। हाँ जी। हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ, ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਹਾਂ, ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ ਮੇਰੀ ਫਿਰ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਤੂੰ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਤੂੰ ਦਿੱਕਤ ਵਾਲੀ ਮੈਨੂੰ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਤੈਨੂੰ ਚਲੋ ਅੱਜ ਜਾਓ ਦੱਸਤਾ। ਯਾਰ, ਮੈਂ ਬੜੇ ਹਾਂ, ਜਾਓ ਤੇਰੇ ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ 2 ਚਲਾ ਮਿੰਟ ਦੇ ਰੁਕ ਤੂੰ ਜੋ ਚਲਾਉਣਾ। ਜਾਓ। ਚਲੋ ਤੇਰੀ ਠੀਕ, ਦੀ ਕੋਈ ਚਲਾ ਨਹੀਂ ਕੋਈ ਨਹੀਂ ਚਲਾ ਕੋਈ ਤੂੰ। ਨਹੀਂ ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ? ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ, ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। हाँ जी संदीप जी। नमस्कार जी। ओ संदीप, तू सुधरना या नहीं? हाँ जी, क्यों की हो गया जी? ओए की ड्रामा करदा नीना मित्तल मेरी अच्छा। ਖਾਈ ਜਾਣਾ ਮੇਰੇ ਸਾਹਮਣੇ। हाँ ਹੈ जी। हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਹਾਂ, ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਤੈਨੂੰ ਅੱਜ ਜਾਓ ਦੱਸਤਾ। ਯਾਰ, ਮੈਂ ਬੜੇ ਜਾਓ ਤੇਰੇ- ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ 2 ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕਿ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ
ਵਰਤ ਕੇ ਗਾਲ ਕੱਢੀ, ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ, ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ। ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ, ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ, ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ, ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਕੋਈ ਹਾਂਜੀ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ
ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ, ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ, ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫੇਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ
ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ। ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ
ਖਾਈ ਜਾਣਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਣਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ ਹਾਂਜੀ ਸੰਦੀਪ ਜੀ ਨਮਸਕਾਰ ਜੀ ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ ਹਾਂਜੀ ਕਿਉਂ ਕੀ ਹੋ ਗਿਆ ਜੀ ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਹੜੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ
ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਗੱਡੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈਂ? जी, हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ। ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ। ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਗੱਡੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ जी, हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ
ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ
ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਆ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ ਕੋਈ ਨਹੀਂ। ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਆ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ
ਖਾਈ ਜਾਣਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ, ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ? ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ, ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ, ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ? ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਣਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ
ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਤੋਂ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ।
ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਉਹਨੂੰ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈ जी। हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ, ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਤੂੰ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਤੈਨੂੰ ਜਾਓ ਦੱਸਤਾ ਯਾਰ, ਮੈਂ ਬੜੇ ਹਾਂ। ਦੇ ਜਾਓ, ਤੇਰੇ- ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈ जी। हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ
ਤੁਹਾਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਕੋਈ ਚਲਾ ਨਹੀਂ, ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ? ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ
ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ।
ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ? ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ
ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ
ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਚਲੋ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी हाँ ਕੋਈ जी ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। अच्छा जी फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ। ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੁੱਤਾ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी हाँ ਕੋਈ जी ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। अच्छा जी फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ? ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ
ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ MLA ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ MLA ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ।
ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਉਹਨੂੰ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈ जी। हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ, ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ- ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਤੂੰ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਤੈਨੂੰ ਜਾਓ ਦੱਸਤਾ ਯਾਰ, ਮੈਂ ਬੜੇ ਜਾਓ, ਤੇਰੇ- ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ, ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ, ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈ जी। हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा। ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ, ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ- ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ, ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ
ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕਿ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ, ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕਿ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ, ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਉੱਥੇ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ
ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ MCਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ
ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ? ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ
ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈਂ? जी, हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ, ਉੱਤੋਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ। ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ, ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ, ਕੋਈ ਚਲਾ ਨਹੀਂ, ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ जी, हाँ जी। ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ, ਉੱਤੋਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ, ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ, ਕੋਈ ਚਲਾ ਨਹੀਂ, ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਗੱਡੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ? ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਚਲੋ ਜਾਓ ਮੈਂ ਬੜੇ ਦੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ
ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ। ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ, ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ
ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ
ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ, ਉੱਥੇ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ, ਉੱਥੇ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਕੋਈ ਚਲਾ ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ? ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ
ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ। ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ। ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ, ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ
ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ, ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ, ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ, ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈਂ? जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕਿ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ, ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈ जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ
ਐਂਟਰ ਹੁੰਦਾ ਹੈ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ MCਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ।
ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ? ਤੂੰ ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਤੂੰ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਤੈਨੂੰ ਜਾਓ ਦੱਸਤਾ ਯਾਰ, ਮੈਂ ਬੜੇ ਜਾਓ ਤੇਰੇ- ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ? ਤੂੰ ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਚਲੋ ਕੋਈ ਨਹੀਂ ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ
ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਖੁੰਦਕੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ? ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਕੋਈ ਹਾਂਜੀ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫੇਰ ਹੈ। ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ, ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ
ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਉਦੋਂ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਤੋਂ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਦੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ
ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ। ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ
ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈਂ? जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ, ਉੱਤੋਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ। ਕੋਲ ਕਿੰਨੇ ਕਿ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੁੱਤਾ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਜੀ। ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ। हाँ ਹੈਂ? जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ, ਉੱਤੋਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों किया? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ। ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ? ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ
ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚ ਹੋ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਕੀ ਟਾਰਗੇਟ ਕੀਤਾ ਤੂੰ ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ ਮੇਰੀ ਦਿੰਦੀ ਹੈ ਜੁੱਤੀ ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ
ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ ਕੋਈ ਨਹੀਂ। ਕੁੱਤਾ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी, क्यों की हो गया जी? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा। ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी, हाँ ਕੋਈ जी। ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। अच्छा जी, फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ ਕੋਈ ਨਹੀਂ। ਕੁੱਤਾ
ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਚਲੋ ਤੇਰੀ ਦੀ ਚਲਾ ਕੋਈ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਤਾਂ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ
ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ। ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਗੱਡੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਕੋਈ ਹਾਂਜੀ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ
ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ, ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਰ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ, ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी हाँ ਕੋਈ जी ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। अच्छा जी फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਹਾਂ। ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫਿਰ- ਮੇਰੀ ਫਿਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਯਾਰ। ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੁੱਤਾ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਚਲੋ ਤੇਰੀ ਦੀ ਚਲਾ ਕੋਈ ਚਲਾ ਨਹੀਂ ਤੂੰ। ਕੋਈ ਨਹੀਂ ਸਰ ਕੋਈ ਨਹੀਂ ਸਰ ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ नमस्कार जी। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? हाँ जी क्यों की हो गया जी? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ अच्छा ਖਾਈ ਜਾਂਦਾ ਮੇਰੇ ਸਾਹਮਣੇ हाँ ਹੈ। जी हाँ ਕੋਈ जी ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। अच्छा ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। अच्छा जी फिर मैनू टारगेट क्यों ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ, ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ MCਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਹੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ
ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ? ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਹੈ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ। ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ ਫਿਰ ਹੈ। ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ
ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ ਤੂੰ ਜ਼ਿੰਦਗੀ 'ਚ ਨਹੀਂ ਉੱਠਣਾ ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ? ਆ ਪਤਾ ਤੈਨੂੰ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਚਲੋ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਤੂੰ ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਮੈਂ ਤੈਨੂੰ
ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹੈਂ? ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ, ਉੱਥੇ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ, ਉੱਥੇ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ, ਕੋਈ ਚਲਾ ਤੂੰ। ਕੋਈ ਨਹੀਂ ਸਰ,
ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ ਮੈਂ ਬੜੇ ਜਾਓ ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ ਦੇਖ ਲਾਂਗੇ ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ ਕੋਈ ਨਹੀਂ ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ
ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਹਾਂਜੀ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਹਦਾ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਕੋਈ ਨਹੀਂ, ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ ਚਲਾ ਦੇ ਤੂੰ ਜੋ ਚਲਾਉਣਾ। ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ। ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਤਾਂ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਅੱਛਾ। ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਫੇਰ- ਮੇਰੀ ਫੇਰ? ਦਿੰਦੀ ਹੈ ਜੁੱਤੀ। ਫਿਰ
ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ, ਚਲਾ ਤੂੰ, ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ, ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ, ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ, ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ, ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ, ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ, ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ, ਕਿਉਂ, ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ, ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ, ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਤੋਂ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿਹੜੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਦੇ ਜਾਓ, ਤੁਸੀਂ ਜੋ ਮਰਜ਼ੀ ਕਰੋ, ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ, ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਚਲਾ, ਚਲਾ ਤੂੰ, ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ। ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ, ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ, ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ, ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ, ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ, ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ, ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ
ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ, ਸਾਰੇ ਤੁਸੀਂ ਜੋ ਕਰਨਾ ਤੁਸੀਂ ਕਰ ਲਿਓ। ਇਸ ਚੀਜ਼ ਦੀ ਕਿਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ। ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ। ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ ਕੀ ਹੋ ਗਿਆ ਜੀ? ਓਏ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ।
ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਕਿਹੜੀ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ ਐਮਐਲਏ ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ, ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੁਹਾਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਦਿਆਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ? ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫੇਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਕਿੱਦਾਂ ਦੀ ਗੱਲ ਹੈ? ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ। ਕੋਈ ਨਹੀਂ ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ। ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ
ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ 'ਚੋਂ ਵੀ ਮੇਰਾ ਫਰਜ਼ ਬਣਦਾ। ਤੇ ਉਹਨਾਂ ਨੇ ਮੈਨੂੰ ਜਾਨ ਤੋਂ ਮਾਰਨ ਦੀਆਂ, ਤੂੰ ਮੈਨੂੰ ਮਿਲ ਕਿੱਥੇ ਮਿਲਦਾ ਹੈ, ਮੈਂ ਤੈਨੂੰ ਰਸਤੇ ਜਿੱਥੇ ਤੂੰ ਮੈਨੂੰ ਮਿਲੇਗਾ ਮੈਂ ਤੈਨੂੰ ਦੇਖ ਲਾਂਗਾ, ਇਹ ਉਹ ਫਲਾਣਾ ਇਹੋ ਜਿਹੀਆਂ ਕਰਨ ਲੱਗ ਗਏ ਗੱਲਾਂ। ਤੇ ਫਿਰ ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਗਰੇਵਾਲ ਸਾਹਿਬ ਤੁਸੀਂ ਮੈਨੂੰ ਦੇਖ ਲੈਣਾ ਕੋਈ ਗੱਲ ਨਹੀਂ, ਲੇਕਿਨ ਤੁਸੀਂ ਮਤਲਬ ਗਾਲਾਂ ਨਾ ਕੱਢੋ। ਤੇ ਉਹਨਾਂ ਨੇ ਜਦ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਵਾਲੀ ਵੀਡੀਓ, ਮੈਂ ਤੁਹਾਡੀ ਇਹ ਰਿਕਾਰਡਿੰਗ ਵੀ ਮੈਂ ਆਪਣੇ ਚੈਨਲ ਤੇ ਚਲਾ ਦਾਂਗਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਫਿਰ ਉਹਨਾਂ ਨੇ ਮਤਲਬ ਕਿੰਨੀਆਂ ਕੁ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਕਿ ਮੈਂ ਮਤਲਬ ਨਹੀਂ ਬੋਲ ਸਕਦਾ ਜੀ। ਹਾਂਜੀ ਸੰਦੀਪ ਜੀ। ਨਮਸਕਾਰ ਜੀ। ਉਹ ਸੰਦੀਪ ਤੂੰ ਸੁਧਰਨਾ ਜਾਂ ਨਹੀਂ? ਹਾਂਜੀ ਕਿਉਂ, ਕੀ ਹੋ ਗਿਆ ਜੀ? ਉਹ ਕੀ ਡਰਾਮਾ ਕਰਦਾ ਨੀਨਾ ਮਿੱਤਲ ਮੇਰੀ ਅੱਛਾ ਖਾਈ ਜਾਂਦਾ ਮੇਰੇ ਸਾਹਮਣੇ। ਹਾਂਜੀ ਕੋਈ ਅਕਲ ਦਾ ਕੰਮ ਕਰਿਆ ਕਰ। ਤੈਨੂੰ ਪਤਾ ਕਿ ਮੇਰਾ ਝਟਕਾ ਲੱਗਿਆ ਹੋਇਆ, ਤੂੰ ਜ਼ਿੰਦਗੀ 'ਚ ਨਹੀਂ ਉੱਠਣਾ, ਹਰਜਾਲ ਹਰਦੂਲ ਹੋਣਾ ਤਾਂ ਉੱਠ ਗਿਆ। ਅੱਛਾ ਮੈਂ ਬੰਦਾ ਬਹੁਤ ਗੁੰਦਗੀ ਆ, ਤੈਨੂੰ ਅੱਜ ਦੱਸ ਦਿੰਦਾ। ਅੱਛਾ ਜੀ, ਫਿਰ ਮੈਨੂੰ ਟਾਰਗੇਟ ਕਿਉਂ ਕੀਤਾ? ਤੁਸੀਂ ਵੀ ਸੰਦੀਪ ਨੂੰ ਸਾਰਾ ਕੁਝ ਪਤਾ ਹੈ। ਆ ਪਤਾ ਤੈਨੂੰ, ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਸੀ। ਕਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ? ਕੀ ਟਾਰਗੇਟ ਕੀਤਾ ਤੂੰ? ਨੀਨਾ ਮਿੱਤਲ ਤੋਂ ਪੈਸੇ ਲੈਣਾ, ਹਰੇਕ ਤੋਂ ਪੈਸੇ ਲੈ ਕੇ ਤੂੰ ਇਹ ਕੰਮ ਕਰਦਾ। ਤੁਹਾਡੇ ਕੋਲ ਕਿੰਨੇ ਕੁ ਲੈ ਲਏ ਅੱਜ ਤੱਕ? ਮੈਂ ਕਿਉਂ ਦਊਂਗਾ ਤੈਨੂੰ? ਮੇਰੀ ਦਿੰਦੀ ਹੈ ਜੁੱਤੀ। ਫਿਰ ਹੈ ਕੋਈ ਗੱਲ ਨਹੀਂ ਸਾਰੇ, ਤੁਸੀਂ ਜੋ ਕਰਨਾ ਤੁਸੀਂ ਕਰ ਲਿਓ, ਇਸ ਚੀਜ਼ ਦੀ ਦਿੱਕਤ ਵਾਲੀ ਗੱਲ ਹੈ। ਮੈਨੂੰ ਕਿਤੇ ਲੱਭ ਜਾ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਉਹ ਚਲੋ ਜਾਓ ਯਾਰ, ਮੈਂ ਬੜੇ ਜਾਓ, ਤੁਸੀਂ ਜੋ ਮਰਜ਼ੀ ਕਰੋ। ਤੇਰੇ ਮਾਰੂੰਗਾ ਛਿੱਤਰ ਮੈਂ। ਉਹ ਚਲੋ ਕੋਈ ਨਹੀਂ, ਦੇਖ ਲਾਂਗੇ, ਕੋਈ ਨਹੀਂ ਕੋਈ ਨਹੀਂ। ਮੈਂ ਇਹ ਵੀ ਚਲਾਨਾ ਮੈਂ ਚੈਨਲ ਤੇ, ਕੋਈ ਨਹੀਂ, ਰੁਕ ਜਾਓ। ਚਲਾ ਦੇ ਤੂੰ ਜੋ ਚਲਾਉਣਾ, ਤੇਰੀ ਦੀ ਚਲਾ ਚਲਾ ਤੂੰ। ਕੋਈ ਨਹੀਂ ਸਰ, ਕੋਈ ਨਹੀਂ ਸਰ, ਕੋਈ ਨਹੀਂ ਸਰ ਹਜੇ 2 ਦਿਨ ਪਹਿਲਾਂ ਇੱਕ ਮਯੂਰ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜਿਹੜੇ ਐਮਸੀਆਂ ਦੀ ਮੀਟਿੰਗ ਲੈਣ ਵਾਸਤੇ ਆਉਂਦੇ ਆ ਤੇ ਉੱਥੇ ਮੈਨੂੰ ਵੀ ਐਜ਼ ਏ ਪੱਤਰਕਾਰ ਜਾਣ ਦਾ ਮੌਕਾ ਮਿਲਦਾ ਤੇ ਮੈਂ ਵੀ ਉੱਥੇ ਗਿਆ। ਤੇ ਕੁਝ ਦਿਨ ਪਹਿਲਾਂ ਉਸ ਤੋਂ 2 ਦਿਨ ਪਹਿਲਾਂ ਇੱਕ ਈਗਲ ਮੋਟਲ ਦੇ ਵਿੱਚ ਭਾਜਪਾ ਵੱਲੋਂ ਜਗਦੀਸ਼ ਕੁਮਾਰ ਜੱਗਾ ਜੀ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਵੱਲੋਂ ਵੀ ਇੱਕ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ, ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਸੀ। ਤੇ ਉੱਥੇ ਜਿਹੜੇ ਸਰਦਾਰ ਹਰਜੀਤ ਸਿੰਘ ਗਰੇਵਾਲ ਹੈਗੇ ਭਾਜਪਾ ਨੇਤਾ, ਉਹ ਉੱਥੇ ਮੌਜੂਦ ਸੀਗੇ। ਤੇ ਉਹਨਾਂ ਵੱਲੋਂ ਕੁਝ ਆਰੋਪ ਜਿਹੜੇ ਹੈ ਸਰਕਾਰ ਤੇ ਮੈਡਮ ਨੀਨਾ ਮਿੱਤਲ ਤੇ ਲਾਏ ਗਏ ਸੀਗੇ ਕਿ ਵੀ ਰਾਜਪੁਰੇ ਦੇ ਵਿੱਚ ਜਿਹੜਾ ਹੈ ਸੱਟਾ ਚਲਾਇਆ ਜਾ ਰਿਹਾ ਹੈ ਬੜੇ ਸਤਰ ਤੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜੀ ਹੈ ਰਜਿਸਟਰੀਆਂ ਜਿਹੜੀਆਂ ਪੈਸੇ ਲੈ ਕੇ ਕੀਤੀ ਜਾਂਦੀਆਂ। ਤੇ ਮੈਡਮ ਦੇ ਘਰ ਜਿਹੜਾ ਵੀ ਕੋਈ ਬੰਦਾ ਐਂਟਰ ਹੁੰਦਾ ਤੇ ਉਹ ਉਹਨਾਂ ਦੇ ਜਿਹੜੇ ਬਾਹਰ ਬੈਠੇ ਹੁੰਦੇ ਆ ਕਾਰਜਕਰਤਾ, ਉਹ ਪੈਨ, ਮੋਬਾਈਲਸ ਵਗੈਰਾ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਹੈਗੇ ਉਹ ਉਹਨਾਂ ਤੋਂ ਲੈ ਕੇ ਰੱਖ ਲੈਂਦੇ ਆ। ਕਿ ਉਹਨਾਂ ਨੇ ਸਿੱਧਾ ਆਰੋਪ ਲਾਇਆ ਸੀਗਾ ਕਿ ਮੈਡਮ ਦੀ ਕੋਠੀ ਦੇ ਅੰਦਰ ਸਿੱਧੀ ਲੈਣ ਦੇਣ ਦੀ ਗੱਲ ਹੁੰਦੀ ਹੈ ਵੀ ਕਿਤੇ ਰਿਕਾਰਡਿੰਗ ਨਾ ਹੋ ਜੇ। ਤੇ ਮੇਰਾ ਐਜ਼ ਏ ਪੱਤਰਕਾਰ ਫਰਜ਼ ਬਣਦਾ ਸੀਗਾ ਕਿ ਮੈਨੂੰ ਇਹ ਮੈਡਮ ਤੋਂ ਸਵਾਲ ਪੁੱਛਣੇ ਚਾਹੀਦੇ ਆ ਵੀ ਮੈਡਮ ਵੀ ਇੰਨੇ ਗੰਭੀਰ ਆਰੋਪ ਜਿਹੜੇ ਹੈ ਤੁਹਾਡੇ ਉੱਤੇ ਲੱਗ ਰਹੇ ਆ, ਤੁਸੀਂ MLA ਹੋ ਰਾਜਪੁਰਾ ਦੇ। ਤੇ ਮੈਂ ਉਹੀ ਇੰਟਰਵਿਊ ਉਹਨਾਂ ਦਾ ਕੀਤਾ ਸੀਗਾ ਤੇ ਮੈਡਮ ਨੇ ਉੱਥੇ ਬਹੁਤ ਵਧੀਆ ਤਰੀਕੇ ਨਾਲ ਮੇਰੀ ਹਰੇਕ ਗੱਲ ਦਾ ਜਵਾਬ ਵੀ ਦਿੱਤਾ ਸੀਗਾ। ਤੇ ਉਹ ਜਿਵੇਂ ਹੀ ਵੀਡੀਓ ਚੱਲੀ ਤਾਂ ਉਸ ਤੋਂ ਬਾਅਦ ਜਿਹੜਾ ਹੈ ਅਗਲੇ ਦਿਨ 11:30 ਵਜੇ ਮੈਂ ਘਰੋਂ ਨਿਕਲਿਆ ਤੇ ਮੈਨੂੰ ਨਾਲ ਦੀ ਨਾਲ ਹਰਜੀਤ ਸਿੰਘ ਗਰੇਵਾਲ ਜੀ ਦਾ ਫੋਨ ਆਉਂਦਾ ਮੇਰੇ ਫੋਨ ਤੇ ਉਹਨਾਂ ਵੱਲੋਂ ਮੈਨੂੰ ਬੜੇ ਪਿਆਰ ਦੇ ਨਾਲ ਕਿਹਾ ਜਾਂਦਾ, ਸੰਦੀਪ ਜੀ ਕੀ ਹਾਲ ਚਾਲ ਹੈ। ਮੈਂ ਕਿਹਾ ਜੀ ਠੀਕ ਹੈ ਜੀ ਗਰੇਵਾਲ ਸਾਹਿਬ ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਬੰਦਾ ਬਣਾ ਦਾਂਗਾ। ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਇੱਕ ਇਹੋ ਜਿਹੀ ਸ਼ਬਦ ਵਰਤ ਕੇ ਗਾਲ ਕੱਢੀ ਜਿਹਦਾ ਮੈਂ ਸ਼ਾਇਦ ਨਹੀਂ ਕਿਸੇ ਮਹਿਲਾ ਵਾਸਤੇ, ਮੈਂ ਕੱਢੀ ਦਾ ਗਾਲ ਉਹਨਾਂ ਨੇ, ਲੇਕਿਨ ਮੈਂ ਨਹੀਂ ਬੋਲ ਸਕਦਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਗਰੇਵਾਲ ਸਾਹਿਬ ਗੱਲ ਕੀ ਹੋ ਗਈ, ਤੁਸੀਂ ਇੰਨੇ ਗੁੱਸੇ